ਪਿਛਲੇ ਵਲੋਗ 'ਚ ਆਪਾਂ ਇੱਥੋਂ ਐਂਡ ਕੀਤਾ ਸੀ ਅਤੇ ਹੁਣ ਆਪਾਂ ਆ ਗਏ ਜੀ ਪੇਂਟ ਸ਼ੋਪ। ਇੱਥੇ ਰੋਬੋਟਿਕ ਪੇਂਟ ਹੁੰਦਾ, ਸਾਰਾ ਕੁਛ ਆਟੋਮੈਟਿਕ ਸਿਸਟਮ ਆ ਜੀ। ਇਹ ਸ਼ੀਸ਼ਾ ਕਲੀਅਰ ਨਹੀਂ ਹੈਗਾ, ਸੋ ਦੇਖਣਾ ਥੋੜ੍ਹਾ ਕੁ ਮੁਸ਼ਕਿਲ ਹੋਊਗਾ ਤੁਹਾਨੂੰ ਵੀਡੀਓ 'ਚ। ਅੱਜ ਮੈਂ ਅੰਦਰ ਇਹ ਬਣਾਇਆ ਵਾ ਨਾ ਜੀ, ਇਹ ਆਏ ਉੱਪਰ ਥੱਲੇ ਸੈੱਟ ਕਰਿਆ ਵਾ। ਸਾਰਾ ਹੀ ਇੱਥੇ ਰੋਬੋਟਿਕ ਸਿਸਟਮ ਆ ਜੀ। ਇੱਥੇ ਆ ਗਈ ਜੀ ਕਲਸਟਰ ਅਸੈਂਬਲੀ, ਅਲੱਗ ਅਲੱਗ ਮਾਡਲ ਵਾਈਜ਼ ਕਲਸਟਰ ਅਸੈਂਬਲੀ ਪਈ ਹੈ ਇੱਥੇ। ਸਿਲਵਰ, ਬਲੈਕ, ਡੀਲਕਸ ਨੂੰ ਸਿਲਵਰ ਆਉਂਦੀ ਆ ਅਤੇ ਸਿੰਪਲ ਨੂੰ ਬਲੈਕ ਆਉਂਦੀ ਆ। ਸੋਲਿਸ ਮਾਡਲਾਂ ਦੀ ਵੀ ਪਈ ਆ। ਇੱਥੇ ਲਾਈਨ 'ਚ ਟਰੈਕਟਰ ਖੜ੍ਹੇ ਆ ਜੀ, ਅੱਗੇ ਅੱਗੇ ਤੁਰੀ ਜਾਣੀ ਲਾਈਨ ਜਿਵੇਂ ਜਿਵੇਂ ਤਿਆਰ ਹੋਈ ਗਿਆ ਟਰੈਕਟਰ। ਕਲਸਟਰ ਲੱਗ ਕੇ ਜਾਂ ਹੋਰ ਸਮਾਨ ਜਿਹੜਾ ਇਹ ਫਿਰ ਲਾਈਨ ਅੱਗੇ ਚੱਲੀ ਜਾਂਦੀ ਆ। ਅੱਗੇ ਸਾਰਾ ਕੁਝ ਸਟਿੱਕਰ ਲੱਗਦੇ ਆ, ਕਲਸਟਰ ਹੋ ਗਿਆ, ਸਲੈਂਸਰ ਲੱਗਣਾ ਜੀ। ਇੱਧਰ ਆ ਗਈ ਆਰ ਐਕਸ ਮਾਡਲਾਂ ਦੇ ਗਰਿੱਲ, ਜਿਹੜੀ ਸੈਂਟਰ 'ਚ ਲਾਈਟਾਂ ਹੁੰਦੀਆਂ। ਅਤੇ ਇੱਧਰ ਆਰ ਐਕਸ ਦੇ ਬੋਨਟ ਆ ਗਏ ਅਤੇ ਸੋਲਿਸ ਖੜ੍ਹੇ ਆ ਜੀ, ਆਮ ਆਰ ਟਾਈਗਰ ਦੀ ਸ਼ੋਅ ਆ ਗਈ। ਵਿੱਚ ਟੂ ਸਪੀਡ ਅਤੇ ਥ੍ਰੀ ਸਪੀਡ ਖੜ੍ਹੇ ਆ 750। ਇੱਧਰ ਸੋਲਿਸ ਦੇ ਸਮਾਨ ਪਿਆ ਸਾਰਾ ਹੀ, ਕੋਈ ਇੰਜਨ ਵਗੈਰਾ ਮਤਲਬ ਸੇਮ ਹੈ, ਜਿਹੜਾ ਮਰਜ਼ੀ ਨਟ ਖੋਲ ਕੇ ਉਹਨੂੰ ਲੱਗ ਦੇ ਸੇਮ ਹੀ। ਇੱਧਰ ਸਟੀਅਰਿੰਗ ਪਏ ਆ ਜੀ, ਛਤਰਪਤੀ, ਇਹ ਛਤਰਪਤੀ ਆ ਜੀ, ਇਹ ਵੀ ਰਾਜਸਥਾਨ ਵੱਲ ਐਕਸਪੋਰਟ ਹੁੰਦਾ ਜ਼ਿਆਦਾ, 745 ਔਰ ਮਹਾਰਾਸ਼ਟਰ। ਸੋਨਾਲੀ ਕਾ ਗਾਰਡਨ ਟਰੈਕ ਆ ਗਿਆ ਜੀ 18। ਸੋਲਿਸ ਟਰੈਕਟਰ ਅਤੇ ਕਾਫੀ ਬੜਾ ਪਲਾਟ ਆ ਇਹ ਸੋਨਾਲੀ ਕਾ ਦਾ। ਛੋਟੀ ਖੇਤੀ ਲਈ ਆ ਟਰੈਕਟਰ ਆ ਜੀ, ਗਾਰਡਨ ਟਰੈਕ ਬਾਗਬਾਨ, ਜਿਵੇਂ ਕਿਸੇ ਦੀ ਸਬਜ਼ੀਆਂ ਵਗੈਰਾ ਏ ਉਹਦੇ ਲਈ ਇਹ ਟਰੈਕਟਰ ਵਧੀਆ ਹੁੰਦਾ। ਛੋਟੇ ਇੰਪਲੀਮੈਂਟ ਵੀ ਮਿਲ ਜਾਂਦੇ ਆ ਇਹ ਟਰੈਕਟਰ ਲਈ। ਗਾਰਡਨ ਟਰੈਕ 22।
चैक कर लगे हुए ट्रैक्टर, जो कोई डिफेक्ट होंदा तां दोबारा करके वो करते हैं जी। टाइगर सीरीज खड़ी है इधर, तो सोलिस सोलिस भी टाइगर वांग ही है, पर इहदा रंग का फर्क आ। इंजन वैसे इंजन वाइज सेम ही होंदा, खड़े है जी एसी कैबिन वाले सोलिस है वो भी। अपनी तो सोलिस की डीलरशिप अलग है, असं मंगवा नहीं सकते इतना सोलिस, सो जड़ा डीलर होगा सोलिस का उ मंगवाऊंगा वो ट्रैक्टर, असी सिर्फ सोनालिका ही है। इधर आ गई जी अपन डिफरेंशियल असैम्बलियाँ, इधर सारा ही पीछे वाले हिस्से का समान पे आ। साफ पे इधर आ गया जी लोअर लिंकां, जड़ियाँ लिफ्ट नू कर दियां सपोर्ट। बैटरी रख होंगी है, बैटरिया का भी अलग अलग स्टॉक पे आ, लीवा गार्ड एमारोन एक्साइड या बिना फेंडर तो लाइन लगी हुई है ट्रैक्टर की। डीजल भार हो रहा बिच, अलग अलग पॉइंटा से अलग अलग ट्रैक्टर फिर अगे जाता लाइन वाइज। देखो ये सारा ही बैटरिया का स्टॉक पे आ, अलग अलग एक्साइड एमारोन लीवा गार्ड। इतों बैटरी रख के अगे लाइन तुरी जाती है, अच्छा जी।
ਜਿਵੇਂ ਤੁਸੀਂ ਕਹਿੰਦੇ ਨਾ ਉੱਥੇ ਪੇਂਟ ਹੁੰਦਾ ਦਿਖਾਉਂਦੇ ਹੋ। ਮਿਲਦੇ ਆ ਅਗਲੀ ਨਵੀਂ ਵੀਡੀਓ 'ਚ। ਸੋ ਇਸ ਵਲੌਗ 'ਚ ਸਿਰਫ ਇੰਨਾ ਹੀ, ਪਾਰਟ ਸਿਰਫ 4 ਆ ਜੀ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ ਜ਼ਰੂਰ। ਧੰਨਵਾਦ ਜੀ। ਅੱਛਾ ਜੀ, ਪੁੱਛ ਰਿਹਾ ਸਰ।